ਮੇਰੇ ਨਾਲ ਸਾਥ ਦੇਣਗੇ ਜਸਬੀਰ ਸਿੰਘ ਭਾਟੀਆ ਜੀ, ਜਿਹੜੇ ਕਿ ਪ੍ਰਿੰਸੀਪਲ ਹਨ ਗੋਬਿੰਦ ਸਰਵਰ ਸਕੂਲ ਦੇ। ਇਹ ਸਕੂਲ ਜੋ ਇਸਟੈਬਲਿਸ਼ ਕੀਤੇ ਜਾ ਰਹੇ ਹਨ, ਇਸ ਦੇ ਪਿੱਛੇ ਕੀ ਇਹਨਾਂ ਦਾ ਮਕਸਦ ਹੈ, ਕੀ ਕੁਝ ਇਹ ਕਰਾਉਣ ਜਾ ਰਹੇ ਨੇ, ਆਓ ਇਸ ਸੰਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਪ੍ਰਿੰਸੀਪਲ ਜਸਬੀਰ ਸਿੰਘ ਭਾਟੀਆ ਤੋਂ। ਭਾਟੀਆ ਸਾਹਿਬ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵੈਲਕਮ। ਸੋ ਗੋਬਿੰਦ ਸਰਵਰ ਸਕੂਲ ਜਿਹੜੇ ਜੀ ਪੂਰੀ ਦੁਨੀਆ ਭਰ ਵਿੱਚ ਇਸਟੈਬਲਿਸ਼ਡ ਹੈਗੇ ਨੇ, ਅਤੇ ਗੁਰਮਤ ਸਕੂਲਸ ਬੇਸਿਕਲੀ ਇਸਟੈਬਲਿਸ਼ ਕੀਤੇ ਗਏ ਸੀ। तो ਇਹਦੇ ਪਿੱਛੇ ਆਈਡੀਆ ਕੀ ਹੈਗਾ ਜੀ ਇਹ ਸਕੂਲਸ ਨੂੰ ਇਸਟੈਬਲਿਸ਼ ਕਰਨ ਦਾ? ਬੇਸਿਕਲੀ ਇਹ ਕਿਉਂਕਿ ਗੁਰਮਤ ਸਕੂਲ ਤਾਂ ਆਲਰੇਡੀ ਐਸਟੈਬਲਿਸ਼ਡ ਨੇ ਔਰ ਇਹਨੇ ਫਿਰ ਇਹ ਆਈਡੀਆ ਜਿਹੜੀ ਪ੍ਰਬੰਧਕ ਕਮੇਟੀ ਉਹਨੇ ਸੋਚਿਆ ਵੀ ਐਲੀਮੈਂਟਰੀ ਸਕੂਲ ਵੀ ਖੋਲ੍ਹਿਆ ਜਾਏ, ਹੌਲੀ ਹੌਲੀ ਹਾਈ ਸਕੂਲ, ਤਾਂ ਕਿ ਬੱਚਿਆਂ ਨੂੰ ਅਕੈਡਮਿਕ ਦੇ ਨਾਲ ਵਿਦਿਅਕ ਸਿੱਖਿਆ ਵੀ ਦਿੱਤੀ ਜਾ ਸਕੇ। ਰਾਈਟ। ਕਿਉਂਕਿ ਆਲਰੇਡੀ ਉਹਨਾਂ ਕੋਲ 600 ਬੱਚੇ ਸ਼ਾਮ ਨੂੰ ਆ ਰਹੇ ਨੇ ਇੱਥੇ ਸਰੀ ਵਿੱਚ। ਅੱਛਾ ਜੀ। ਜਿਹੜੇ ਕਿ ਸ਼ਾਮ ਨੂੰ ਕੀਰਤਨ, ਤਬਲਾ, ਗੁਰਮਤ, ਪੰਜਾਬੀ, ਗੱਤਕਾ, ਜਿਮ ਐਕਟੀਵਿਟੀਜ਼, ਹਾਕੀ, ਉਹ ਸਾਰਾ ਕੁਝ ਉਹਦੇ 'ਚ ਇਨਵੋਲਵ ਹੈਗੇ ਨੇ ਜੀ। ਸੋ ਕਿਉਂਕਿ ਆਲਰੇਡੀ ਇੰਨੇ ਜ਼ਿਆਦਾ ਬੱਚੇ ਆ ਰਹੇ ਨੇ ਔਰ ਪੂਰੇ ਡਿਸਿਪਲਿਨ ਵਿੱਚ ਨੇ, ਵੈਰੀ ਗੁੱਡ ਐਟਮੋਸਫੀਅਰ। ਠੀਕ। ਸੋ ਫਿਰ ਸੋਚਿਆ ਗਿਆ ਕਿ ਕਿਉਂ ਨਾ ਐਲੀਮੈਂਟਰੀ ਸਕੂਲ ਵੀ ਖੋਲ੍ਹਿਆ ਜਾਏ ਤਾਂ ਕਿ ਇਸ ਵਿਦਿਆ ਦੇ ਨਾਲ ਨਾਲ ਉਹਨਾਂ ਨੂੰ ਸੰਸਾਰਿਕ ਵਿਦਿਆ ਵੀ ਦਿੱਤੀ ਜਾ ਸਕੇ। ਰਾਈਟ। ਔਰ ਮਿਨਿਸਟਰੀ ਆਫ ਐਜੂਕੇਸ਼ਨ ਦਾ ਜੋ ਅਪਰੂਵਡ ਕਰਿਕੂਲਮ ਹੈ ਉਹ ਦਿੱਤਾ ਜਾ ਸਕੇ, ਕਿਉਂਕਿ ਆਪਣੀ ਕੌਮ ਦੇ ਬੱਚੇ ਨੇ, ਆਪਣੇ ਬੱਚੇ ਨੇ, ਡਿਸਿਪਲਿਨ ਵਿੱਚ ਰਹਿਣਗੇ, ਰਾਈਟ, ਹਰ ਤਰ੍ਹਾਂ ਦੀ ਵਿਦਿਆ ਲੈਣਗੇ, ਚਾਹੇ ਐਕਸਟਰਾ ਕਰਿਕੂਲਰ ਹੈ, ਰਿਲੀਜਨ ਹੈ, ਅਕੈਡਮਿਕ ਹੈ। ਸੋ ਦੈਟ ਵਿਲ ਬੀ ਅ ਬੂਮ ਟੂ ਦ ਸੋਸਾਇਟੀ, ਇਹ ਸੋਚ ਕੇ ਫਿਰ ਕੀਤਾ ਗਿਆ। ਰਾਈਟ। ਸੋ ਇਹ ਪਹਿਲਾ ਸਕੂਲ ਜੀ ਜਿਹੜਾ ਸਰੀ ਵਿੱਚ ਖੁੱਲ ਰਿਹਾ ਐਲੀਮੈਂਟਰੀ, ਆ ਪਹਿਲਾਂ ਓਨਟਾਰੀਓ ਵਿੱਚ ਖੁੱਲ ਚੁੱਕਿਆ ਹੈ? ਹਾਂਜੀ, ਪਹਿਲਾਂ ਆਲਰੇਡੀ ਬਰੈਂਪਟਨ ਵਿੱਚ ਖੁੱਲ ਗਿਆ। ਐਕਚੁਅਲੀ ਹੋਇਆ ਵੀ ਇਸ ਤਰ੍ਹਾਂ ਕਿ ਬਰੈਂਪਟਨ ਵਿੱਚ ਇਹਨਾਂ ਨੇ ਸਡਨਲੀ ਸੋਚਿਆ ਕਿ ਚਲੋ ਵੀ ਬੱਚੇ ਬਹੁਤ ਡਿਮਾਂਡ ਕਰ ਰਹੇ ਨੇ, ਪੇਰੈਂਟਸ ਕਹਿੰਦੇ ਨੇ ਉਹ ਬੱਚੇ ਬਹੁਤ ਸ਼ਾਮ ਦੀਆਂ ਕਲਾਸਾਂ ਚਾਹੁੰਦੇ ਨੇ ਤੇ ਸਕੂਲ ਖੁੱਲ੍ਹਿਆ ਜਾਏ। ਦੈਟ ਹੈਜ਼ ਬੀਨ ਵੈਰੀ ਸਕਸੈਸਫੁਲ। ਤੇ ਇਹ ਪਿਛਲੇ ਹੁਣ ਇਸ ਵੇਲੇ ਚੱਲ ਰਿਹਾ ਫਸਟ ਈਅਰ ਉਸ। ਠੀਕ ਹੈ। ਸੋ ਫਿਰ ਇਹ ਫੈਸਲਾ ਕੀਤਾ ਕਿ ਇੱਥੇ ਖੋਲ੍ਹਣਾ ਤੇ ਸੋ ਅਗਲੇ ਸਾਲ ਫਿਰ ਕੈਲਗਰੀ ਵਿੱਚ ਖੋਲ੍ਹਣਾ। ਓਕੇ। ਸੋ ਗੁਰਮਤ ਸਕੂਲਸ ਤਾਂ ਅਸੀਂ ਦੇਖ ਰਹੇ ਸੀ ਜੀ, ਮੈਂ ਬਰੋਸ਼ਰ ਦੇ ਵਿੱਚ ਕਿ ਪੂਰੇ ਦੁਨੀਆ ਭਰ ਦੇ ਵਿੱਚ ਖੁੱਲ੍ਹੇ ਪਏ ਨੇ। ਤੋ ਜਿੱਥੇ ਅਸੀਂ ਐਕੈਡੈਮਿਕਸ ਦੀ ਗੱਲ ਕਰਦੇ ਹੈਗੇ ਹਾਂ, ਕੀ ਫੋਕਸ ਕੀ ਰਹੇਗਾ? ਕਿਉਂਕਿ ਐਕੈਡੈਮਿਕਸ ਤਾਂ ਹੋਰ ਵੀ ਸਕੂਲ ਬਹੁਤ ਹੈਗੇ ਨੇ, ਤੁਸੀਂ ਕੀ ਸਮਝਦੇ ਹੋ ਇਸ ਸਕੂਲ ਦੀ ਕੀ ਵਿਸ਼ੇਸ਼ਤਾ ਕੀ ਹੋਏਗੀ? ਸਭ ਤੋਂ ਵੱਡੀ ਵਿਸ਼ੇਸ਼ਤਾ ਇਹੀ ਹੋਣੀ ਹੈ ਕਿ ਅਸੀਂ 100% ਟੈਕਨੋਲੋਜੀ ਬੇਸਡ ਕਰਿਕੂਲਮ ਜੋ ਕਿ ਮਿਨਿਸਟਰੀ ਚਾਹੁੰਦੀ ਹੈ ਜੀ, ਅਜੇ ਕਈ ਸਕੂਲਾਂ 'ਚ ਇੰਪਲੀਮੈਂਟ ਨਹੀਂ ਹੋਏ, ਪਰ ਅਸੀਂ ਫਰਮ ਦ ਵੈਰੀ ਬਿਗਨਿੰਗ, ਫਰਮ ਦ ਵੈਰੀ ਸਟਾਰਟ, ਠੀਕ ਹੈ, ਸੈਪਟੈਂਬਰ 1 ਤੋਂ ਓਕੇ, ਅਸੀਂ ਆਈਪੈਡਸ ਤੇ ਜਿਹੜੇ ਆਪਣਾ ਬਾਕੀ ਕੰਪਿਊਟਰਸ ਵਗੈਰਾ ਨੇ, ਲੈਪਟਾਪਸ ਨੇ, ਸਮਾਰਟ ਬੋਰਡਸ ਨੇ, ਅਸੀਂ ਉਹਨਾਂ ਥਰੂ ਪੜ੍ਹਾਈ ਕਰਾਉਣੀ ਹੈ ਤੇ ਬੇਸਡ ਔਨ ਨਿਊ ਕਰਿਕੂਲਮ ਸੈਟ ਬਾਏ ਦ ਮਿਨਿਸਟਰੀ ਆਫ ਐਜੂਕੇਸ਼ਨ। ਕਿਉਂਕਿ ਨਵਾਂ ਕਰਿਕੂਲਮ ਹੀ ਇਸ ਚੀਜ਼ ਤਿਆਰ ਹੈ, ਬਿਗ ਆਈਡੀਆਜ਼, ਉਹਦੇ ਬੇਸ ਤੇ ਫਿਰ ਬੱਚਿਆਂ ਨੇ ਕ੍ਰਿਟੀਕਲ ਥਿੰਕਿੰਗ ਔਰ ਇਹੋ ਜਿਹੀਆਂ ਸਾਰੀਆਂ ਗੱਲਾਂ ਕਰਨੀਆਂ ਨੇ, ਤਾਂ ਕਿ ਉਹਨਾਂ ਨੂੰ ਇੰਟਰਨੈਟ ਨੂੰ ਪੋਜ਼ਿਟਿਵ ਢੰਗ ਨਾਲ ਐਕਸਪਲੋਰ ਕਰਕੇ ਐਜੂਕੇਸ਼ਨ ਮਿਲ ਸਕੇ। ਠੀਕ। ਭਾਟੀਆ ਸਾਹਿਬ, ਤੁਹਾਡਾ ਲੰਬਾ ਐਕਸਪੀਰੀਅੰਸ ਹੈਗਾ ਐਜੂਕੇਸ਼ਨ ਫੀਲਡ ਦੇ ਵਿੱਚ, ਪਿਛਲੇ 4 ਦਹਾਕਿਆਂ ਤੋਂ ਤੁਸੀਂ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਹੋ। ਇੱਕ ਪਾਸੇ ਅਸੀਂ ਖਾਲਸਾ ਸਕੂਲਸ ਨੂੰ ਦੇਖਦੇ ਹਾਂ, ਆਪਣੇ ਜਿਹੜੇ ਪੰਜਾਬੀ ਸਕੂਲਸ ਹੈਗੇ ਨੇ ਪੂਰੇ ਦੁਨੀਆ ਭਰ ਦੀ ਮੈਂ ਗੱਲ ਕਰ ਰਿਹਾ, ਇੱਥੋਂ ਦੀ ਨਹੀਂ ਕਰ ਰਿਹਾ। ਦੂਸਰੇ ਪਾਸੇ DAV ਸਕੂਲਸ ਨੂੰ ਅਸੀਂ ਦੇਖਦੇ ਹਾਂ। ਮੈਨੇਜਮੈਂਟਸ ਦੋਨਾਂ ਵਿੱਚ ਹੁੰਦੀਆਂ ਨੇ, ਲੇਕਿਨ ਦੇਖਿਆ ਇਹ ਗਿਆ ਹੈਗਾ ਕਿ ਜਿੱਥੇ ਮੈਨੇਜਮੈਂਟਸ ਦਾ ਬਹੁਤ ਜ਼ਿਆਦਾ ਇੰਟਰਫੇਰੈਂਸ ਜਿਹੜਾ ਹੈਗਾ ਆਪਣੇ ਇਹਨਾਂ ਸਕੂਲਸ ਵਿੱਚ ਹੋ ਜਾਂਦਾ, ਜਿਸ ਕਰਕੇ ਇੰਨੀ ਪ੍ਰੋਗਰੈਸ ਨਹੀਂ ਹੁੰਦੀ, ਜਦਕਿ DAV ਸਕੂਲਸ ਦੇ ਵਿੱਚ ਪ੍ਰਿੰਸੀਪਲਸ ਨੂੰ ਖੁੱਲ੍ਹੀ ਛੂਟ ਦਿੱਤੀ ਗਈ ਹੁੰਦੀ ਹੈ ਕਿ ਤੁਸੀਂ ਜੋ ਮਰਜ਼ੀ ਕਰੋ, ਇਸ ਅਕੈਡਮਿਕ ਇੰਸਟੀਟਿਊਸ਼ਨ ਨੂੰ ਹੋਰ ਸਟਰੋਂਗ ਕਰੋ। ਉਹਦੇ ਮੁਤਲਕ ਮੈਂ ਚਾਹਾਂਗਾ ਕਿ ਤੁਸੀਂ ਵਿਦ ਯੋਰ ਐਕਸਪੀਰੀਅੰਸ ਕਿਵੇਂ ਇਸ ਸਕੂਲ ਨੂੰ ਜੋ ਹੈ ਉਹਨਾਂ ਬੁਲੰਦੀਆਂ 'ਤੇ ਲਿਜਾਣਾ ਚਾਹੁੰਦੇ, ਤੁਹਾਡਾ ਕੀ ਵਿਜ਼ਨ ਹੈਗਾ? ਦੇਖੋ, ਇਸ ਤਰ੍ਹਾਂ ਕਿ ਜਿਹੜੀ ਇੱਥੋਂ ਦੀ ਮੈਨੇਜਮੈਂਟ ਹੈ ਬਹੁਤ ਹੀ ਪਿਆਰ ਵਾਲੇ, ਔਰ ਉਹ ਕਹਿੰਦੇ ਨੇ ਕਿ ਭਾਟੀਆ ਸਾਹਿਬ ਵੀ ਤੁਹਾਨੂੰ ਐਕਸਪੀਰੀਅੰਸ ਹੈ, ਤੁਸੀਂ ਚਲਾਉਣਾ ਸਕੂਲ। ਰਾਈਟ। ਤੇ ਕਾਫੀ ਲੀਵ ਹੈ ਜਦੋਂ ਮਿਲ ਜਾਂਦਾ ਤੇ ਬੰਦਾ ਸੋਚਦਾ ਵੀ ਠੀਕ ਹੈ। ਸੋ ਇਹਨੂੰ ਪੂਰੀਆਂ ਬੁਲੰਦੀਆਂ ਤੇ ਲੈ ਕੇ ਜਾਣਾ ਸਕੂਲ ਨੂੰ, ਕਿਉਂਕਿ ਜਿਹੜਾ ਬੁਲੰਦਪੁਰੀ 'ਚ ਇਹਨਾਂ ਦਾ ਆਲਰੇਡੀ ਇੰਡੀਆ 'ਚ ਉਹ ਤੇ ਗ੍ਰੇਡ 10 ਦੇ ਸਾਰੇ ਬੱਚਿਆਂ ਦੀ ਫਸਟ ਡਿਵੀਜ਼ਨ 100% ਰਿਜ਼ਲਟ ਹੈ। ਫਸਟ ਸਾਰੇ ਬੱਚੇ ਫਸਟ ਡਿਵੀਜ਼ਨ 'ਚ ਆਏ। ਮੈਂ ਉਹਨਾਂ ਦਾ ਰਿਜ਼ਲਟ ਦੇਖਿਆ, ਆਈ ਵਾਸ ਜਸਟ ਅਸਟੋਨਿਸ਼ਡ। ਮੈਂ ਕਿਹਾ ਸੀ ਇੱਥੇ ਵੀ ਉਹੀ ਕਰਨਾ। ਰਾਈਟ। ਪ੍ਰੋਵਿੰਸ਼ੀਅਲ ਰਿਜ਼ਲਟਸ ਆਉਣਗੇ, ਚਾਹੇ FS ਹੋਏ ਜਾਂ ਬਾਅਦ ਵਿੱਚ ਜਿਸ ਤਰ੍ਹਾਂ ਗ੍ਰੇਡ 10, 11, 12, ਜਦੋਂ ਅਸੀਂ ਅੱਗੇ ਵਧਾਵਾਂਗੇ ਸਕੂਲ ਨੂੰ, ਤੇ ਏਮ ਤਾਂ ਇਹੀ ਹੈ। ਰਾਈਟ। ਟਾਪ ਦੀ ਐਕੈਡੈਮਿਕ ਐਜੂਕੇਸ਼ਨ ਪਲੱਸ ਰਿਲੀਜਨ ਦੀ ਤਾਂ ਆਲਰੇਡੀ ਚੱਲ ਹੀ ਰਹੀ ਹੈ, ਉਹਨੂੰ ਐਨਹਾਂਸ ਕਰਾਂਗੇ ਜੀ। ਫਿਰ ਮੈਂ ਤਾਂ ਇਹ ਵੀ ਸੋਚਿਆ ਕਿ ਜਿਹੜੇ ਗ੍ਰੇਡ 6, 7 ਦੇ ਬੱਚੇ ਨੇ ਉਹਨਾਂ ਨੂੰ AP ਤੇ ਉਹ ਜੇ ਕੋਰਸ ਚ ਅੱਗੇ ਜਦੋਂ ਹਾਈ ਸਕੂਲ ਜਾਣ ਉਸ ਤੋਂ ਪਹਿਲਾਂ ਤਿਆਰੀ ਇਸ ਤਰ੍ਹਾਂ ਕਰਵਾ ਦਿੱਤੀ ਜਾਏ ਤਾਂ ਦੇ ਵਿਲ ਨੈਵਰ ਐਵਰ ਲੈਗ ਬਿਹਾਈਂਡ। ਸੋ ਇਹ 1 ਸਤੰਬਰ ਆਨਵਰਡਸ ਤੁਸੀਂ ਕਿਹਾ ਸਕੂਲ ਜਿਹੜਾ ਸ਼ੁਰੂ ਹੋ ਜਾਏਗਾ। ਸੋ ਹੁਣ ਕੀ ਸਾਰੀ ਬਿਲਡਿੰਗ ਵਗੈਰਾ ਸਭ ਮੁਕੰਮਲ ਹੈ ਕਿ ਅਜੇ ਕੰਸਟਰਕਸ਼ਨ ਵਗੈਰਾ ਹੋਣੀ ਹੈ, ਕੀ ਚੱਲ ਰਿਹਾ ਹੈ? ਇਸ ਤਰ੍ਹਾਂ ਜੀ ਟੱਕ ਲੱਗ ਗਿਆ, ਬਿਲਡਿੰਗ ਸਟਾਰਟ ਹੋ ਗਈ। ਮੈਂ ਕੱਲ ਵੀ ਉੱਥੇ ਗਿਆ ਸੀ ਤੇ ਆਲਮੋਸਟ ਮਤਲਬ ਬੇਸ ਸਟਾਰਟ ਕਰਤਾ। ਵਿਦਿਨ 3 to 4 ਵੀਕਸ ਬਿਲਡਿੰਗ ਵਿਲ ਬੀ ਰੈਡੀ ਟੂ ਗੋ। ਠੀਕ ਹੈ, ਕਿਉਂਕਿ ਐਵਰੀਥਿੰਗ ਇਜ਼ ਇਨ ਪਲੇਸ। ਸਾਰੇ ਜਿਹੜੇ ਟ੍ਰੇਡਮੈਨ ਨੇ ਉਹ ਵੀ ਵਨ ਆਫਟਰ ਦੀ ਅਦਰ ਆਏ ਹੋਏ ਨੇ ਲਾਈਨ ਤੇ। ਓਕੇ। ਫਿਰ ਜਿਹੜੇ ਮੈਨੇਜਮੈਂਟ ਦੇ ਕੁਝ ਸੱਜਣ ਨੇ ਉਹ ਆਪ ਵੀ
ਇਸੇ ਫੀਲਡ 'ਚ ਹੈਗੇ ਨੇ ਜੀ ਕੰਸਟਰਕਸ਼ਨ ਵਗੈਰਾ 'ਚ ਸੋ ਆਈ ਐਮ ਸ਼ੋਰ ਕਿ ਵੀ ਉਹਨਾਂ ਨੇ ਕਿਹਾ ਕਿ ਵਿਦਿਨ 4 ਵੀਕਸ ਇਟ ਵਿਲ ਬੀ ਰੈਡੀ ਟੂ ਗੋ ਐਵਰੀਥਿੰਗ ਵਿਲ ਬੀ ਫਾਈਨਲਾਈਜ਼ਡ ਰਾਈਟ ਤੁਹਾਡਾ ਵਿਜ਼ਨ ਜਿਹੜਾ ਜੀ ਟੁਡੇਜ਼ ਲਰਨਰਸ ਟੁਮਾਰੋਜ਼ ਗਾਈਡ ਕਿ ਅੱਜ ਜੇ ਬੱਚਾ ਪੌਦਾ ਜਿਹੜਾ ਉਹਨੂੰ ਸਹੀ ਸਿੱਖਿਆ ਦੇ ਦਿੱਤੀ ਜਾਏ ਕਿਉਂਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਸੀ ਕਹਿੰਦੇ ਆ ਵਿਦਿਆ ਤਾਂ ਬਹੁਤ ਕੋਈ ਲੋਕ ਲੈ ਲੈਂਦੇ ਲੇਕਿਨ ਪਰਉਪਕਾਰ ਦਾ ਜਿਹੜਾ ਕਨਸੈਪਟ ਹੈਗਾ ਸੋ ਇਸ ਸਕੂਲ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਇਹ ਇਨਕੋਰਪੋਰੇਟ ਕਰੋਗੇ ਕਿ ਜਿਹੜੀਆਂ ਵੈਲਿਊਜ਼ ਨੇ ਸਿੱਖੀ ਵੈਲਿਊਜ਼ ਜਿਹੜੀਆਂ ਨੇ ਉਹ ਵੀ ਇਨਕਲਕੇਟ ਕੀਤੀਆਂ ਜਾਣ ਤਾਂ ਕਿ ਕੱਲ੍ਹ ਦੇ ਬੱਚੇ ਜਿਹੜੇ ਹੈਗੇ ਨੇ ਸਾਡੇ ਸਿੱਖੀ ਦਾ ਨਾਂ ਜਿਹੜਾ ਰੌਸ਼ਨ ਕਰ ਸਕਣ ਹਾਂਜੀ ਬਹੁਤ ਸੋਹਣੀ ਗੱਲ ਤੁਸੀਂ ਕਹੀ ਜਿਵੇਂ ਕਹਿੰਦੇ ਆ ਵੀ ਟੁਮਾਰੋਜ਼ ਗਾਈਡ ਜਿਹੜੀ ਗੱਲ ਕਹਿੰਦੇ ਅੱਜ ਤੋਂ ਲਰਨ ਕਰਨ ਟੁਮਾਰੋਜ਼ ਗਾਈਡ ਦਾ ਮਤਲਬ ਇਹ ਕਿ ਉਹਨਾਂ 'ਚ ਲੀਡਰਸ਼ਿਪ ਕੁਆਲਿਟੀਜ਼ ਪੈਦਾ ਕਰਨੀਆਂ ਪੋਜ਼ਿਟਿਵ ਢੰਗ ਰਾਈਟ ਮੈਂ ਤਾਂ ਸਮਝਦਾ ਮੇਰੀ ਆਪਣੀ ਸੋਚ ਹੈ ਕਿ ਪੋਜ਼ਿਟਿਵ ਲੀਡਰਸ਼ਿਪ ਕੁਆਲਿਟੀਜ਼ ਆਉਂਦੀਆਂ ਨੇ ਜਦੋਂ ਬੰਦੇ ਨੂੰ ਪ੍ਰੋਪਰ ਢੰਗ ਨਾਲ ਰਿਲੀਜੀਅਸ ਐਜੂਕੇਸ਼ਨ ਦਿੱਤੀ ਜਾਏ ਮੈਂ ਪਰਟੀਕੂਲਰਲੀ ਰਿਲੀਜਨ ਦੀ ਗੱਲ ਵੀ ਨਹੀਂ ਕਰਦਾ ਰਾਈਟ ਕਿਉਂਕਿ ਉਹਦੇ ਨਾਲ ਵੈਲਿਊਜ਼ ਕ੍ਰੀਏਟ ਹੁੰਦੀਆਂ ਮੋਰਲਸ ਕ੍ਰੀਏਟ ਹੁੰਦੇ ਨੇ ਠੀਕ ਇੰਟੈਗ੍ਰਿਟੀ ਕ੍ਰੀਏਟ ਹੁੰਦੀ ਹੈ ਡੈਡੀਕੇਸ਼ਨ ਹੁੰਦੀ ਹੈ ਲਾਈਫ ਦੇ ਪ੍ਰਤੀ ਦੂਸਰਿਆਂ ਦੇ ਪ੍ਰਤੀ ਆਪਣੇ ਠੀਕ ਮਤਲਬ ਕਮਿਊਨਿਟੀ ਦੇ ਪ੍ਰਤੀ ਸੋ ਇਹੋ ਜਿਹੀ ਸੋਚ ਲੈ ਕੇ ਅਸੀਂ ਚੱਲ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਉਹ ਪੂਰੀ ਉਸ ਤਰ੍ਹਾਂ ਦੀ ਜਿਹੜੀ ਸਪਿਰਿਟ ਇਨਕਲਕੇਟ ਕਰ ਸਕੀਏ ਕਿ ਕੱਲ੍ਹ ਨੂੰ ਬਹੁਤ ਚੰਗੇ ਸੁਚੱਜੇ ਸੋਹਣੇ ਪੋਜ਼ਿਟਿਵ ਲੀਡਰ ਬਣ ਸਕਣ ਰਾਈਟ ਸੋ ਬਹੁਤ ਵਧੀਆ ਗੱਲ ਹੈ ਜੀ ਕਿ ਬੇਸਿਕ ਵੈਲਿਊਜ਼ ਜਦੋਂ ਬੱਚਿਆਂ 'ਚ ਆਉਣਗੀਆਂ ਤਾਂ ਆਟੋਮੈਟਿਕਲੀ ਉਹ ਚੰਗੇ ਸਿਟੀਜ਼ਨਸ ਬਣਨਗੇ ਤਾਂ ਆਪਣਾ ਯੋਗਦਾਨ ਪਾ ਸਕਣਗੇ ਸੋ ਫਾਈਨਲੀ ਜੀ ਐਡਮਿਸ਼ਨਸ ਜਿਹੜੀਆਂ ਹੈਗੀਆਂ ਨੇ ਕੀ ਸਮੇਂ ਚੱਲ ਰਹੀਆਂ ਨੇ ਤੇ ਜੇਕਰ ਕਿਸੇ ਨੇ ਇਨਫੋਰਮੇਸ਼ਨ ਲੈਣੀ ਹੋਵੇ ਕੋਈ ਵੈਬਸਾਈਟ ਜਾਂ ਫੋਨ ਨੰਬਰ ਜਿੱਥੇ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕੇ ਵੈਬਸਾਈਟ governmentserver.com ਓਕੇ ਇਸ ਤੋਂ ਇਲਾਵਾ ਫੋਨ ਕਰ ਸਕਦੇ ਨੇ ਦਫ਼ਤਰ ਦਾ ਫੋਨ ਨੰਬਰ 6049302122 ਮੇਰਾ ਆਪਣਾ ਸੈੱਲ ਫੋਨ ਨੰਬਰ 6048973838 ਜੀ ਇਨਫੋਰਮੇਸ਼ਨ is available ਜੀ ਚਾਹੇ ਉਹ ਸਕੂਲ ਫੋਨ ਕਰਨ ਵੈਬਸਾਈਟ ਤੇ ਜਾਣ ਜਾਂ ਮੈਨੂੰ ਫੋਨ ਕਰਨ we will be glad to answer all the questions ਤੁਹਾਡਾ ਧੰਨਵਾਦ ਜੀ ਸਰੀ ਵਿੱਚ ਇੱਕ ਨਵਾਂ ਹੋਰ ਸਕੂਲ ਜੋ ਖੁੱਲ੍ਹਣ ਜਾ ਰਿਹਾ ਉਸ ਵਾਸਤੇ ਤੁਹਾਨੂੰ ਸ਼ੁਭ ਕਾਮਨਾਵਾਂ ਤੁਸੀਂ ਕਾਮਯਾਬ ਹੋ ਕੇ ਜਿਸ ਮਿਸ਼ਨ ਨਾਲ ਅੱਗੇ ਆ ਰਹੇ ਹੋ ਕਿ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਕੱਲ੍ਹ ਦੇ ਚੰਗੇ ਸਿਟੀਜ਼ਨਸ ਬਣ ਕੇ ਨਾ ਸਿਰਫ ਆਪਣੀ ਕੌਮ ਦਾ ਨਾਮ ਰੋਸ਼ਨ ਕਰਕੇ ਬਲਕਿ ਦੇਸ਼ ਦਾ ਨਾਮ ਰੋਸ਼ਨ ਕਰਨ ਧੰਨਵਾਦ ਐਂਡ ਬੈਸਟ ਵਿਸ਼ੇਸ ਥੈਂਕ ਯੂ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਸਮਾਂ ਦੇਣ ਦਾ ਤੁਸੀਂ ਸ਼ੌਨਬੈਕ ਕ੍ਰਿਸਟਲ ਸ਼ੈਂਡਲੀਅਰਸ ਬਕਿੰਗਮ ਪੈਲੇਸ ਵਾਈਟ ਹਾਊਸ ਅਤੇ ਉੱਚ ਕੋਟੀ ਦੇ ਘਰਾਂ ਵਿੱਚ ਵੇਖੋਗੇ ਸ਼ੌਨਬੈਕ ਸ਼ੈਂਡਲੀਅਰਸ ਕ੍ਰਿਸਟਲ ਦੀ ਮਨਮੋਹਕਤਾ ਨੂੰ ਪੇਸ਼ ਕਰਦੇ ਹਨ ਤੁਸੀਂ ਆਪਣੇ ਘਰ ਲਈ ਇਸ ਨੂੰ ਚੁਣਨ ਤੋਂ ਖੁੰਝਣਾ ਨਹੀਂ ਦ ਲਾਈਟਿੰਗ ਵੇਅਰ ਹਾਊਸ ਕੈਨੇਡਾ ਵਿੱਚ ਸ਼ੌਨਬੈਕ ਸ਼ੈਂਡਲੀਅਰਸ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਵੈਸਟ ਕੋਸਟ ਤੇ ਸਭ ਤੋਂ ਉੱਤਮ ਲਾਈਟਿੰਗ ਸ਼ੋਰੂਮ ਆਰਟਸ ਅਵਾਰਡਸ ਦਾ ਵਿਜੇਤਾ ਦ ਲਾਈਟਿੰਗ ਵੇਅਰ ਹਾਊਸ 12420 ਬ੍ਰਿਜਪੋਰਟ ਰੋਡ ਰਿਚਮੰਡ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਸੈਗਮੈਂਟ ਵਿੱਚ ਮੇਰੇ ਨਾਲ ਸਾਥ ਦੇਣਗੇ ਹਰਮੀਤ ਚੀਮਾ ਜਿਹੜੇ ਕਿ ਡਰਾਈਵਿੰਗ ਇੰਸਟ੍ਰਕਟਰ ਹਨ ਅੱਜ ਦਾ ਵਿਸ਼ਾ ਰਹੇਗਾ ਕਿ ਸੇਫ ਡਰਾਈਵਿੰਗ ਜਿਹੜੀ ਹੈਗੀ ਹੈ ਕਿਵੇਂ ਯਕੀਨੀ ਬਣਾਈ ਜਾਏ ਖਾਸ ਤੌਰ ਉੱਤੇ ਜਦੋਂ ਨੌਜਵਾਨ ਬੜੇ ਐਕਸਾਈਟਿਡ ਹੁੰਦੇ ਨੇ ਜਦੋਂ ਉਹਨਾਂ ਨੇ ਲਾਇਸੈਂਸ ਲੈਣਾ ਹੁੰਦਾ ਹੈ ਤੇ ਉਸ ਤੋਂ ਬਾਅਦ ਵੀ ਕਿਹੜੀਆਂ ਚੀਜ਼ਾਂ ਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਆਓ ਇਸ ਸੰਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਹਰਮੀਤ ਸਿੰਘ ਚੀਮਾ ਤੋਂ ਹਰਮੀਤ ਵੈਲਕਮ ਟੂ ਦ ਪ੍ਰੋਗਰਾਮ ਥੈਂਕ ਯੂ ਫॉर ਹੈਵਿੰਗ ਮੀ ਥੈਂਕ ਯੂ ਸੋ ਸਭ ਤੋਂ ਪਹਿਲਾਂ ਤਾਂ ਜੀ ਗੱਲਬਾਤ ਕਰੀਏ ਕਿ ਸੇਫ ਡਰਾਈਵਿੰਗ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਹਾਂਜੀ ਤੇ ਬੇਸਿਕਲੀ ਵਾਟ ਯੂ ਮੀਨ ਬਾਈ ਸੇਫ ਡਰਾਈਵਿੰਗ ਸੇਫ ਡਰਾਈਵਿੰਗ ਦਾ ਮਤਲਬ ਹੈਗਾ ਕਿ ਡਿਫੈਂਸਿਵ ਡਰਾਈਵਿੰਗ ਡਿਫੈਂਸਿਵ ਡਰਾਈਵਿੰਗ ਇੱਕ ਕਨਸੈਪਟ ਹੈਗਾ ਆ ਵੇਅਰ ਜਿਹੜਾ ਡਰਾਈਵਰ ਹੈਗਾ ਦੇ ਰਿਡਿਊਸ ਦ ਰਿਸਕ ਆਫ ਕੋਲਿਜਨ ਦੇ ਟੇਕ ਇਨਟੂ ਅਕਾਊਂਟ ਟਾਈਮ ਮਨੀ and just making sure that they don't make any mistakes and they're also watching out for the mistakes of others ਖਾਸ ਤੌਰ ਤੇ ਯੰਗਸਟਰਸ ਕਿਉਂਕਿ ਜਦੋਂ 18 ਸਾਲ ਤੋਂ ਬਾਅਦ ਲਾਇਸੈਂਸ ਲੈਣਾ ਹੁੰਦਾ ਬਹੁਤ ਐਕਸਾਈਟਮੈਂਟ ਹੁੰਦੀ ਵੀ ਅਸੀਂ ਗੱਡੀ ਚਲਾਉਣੀ ਹੈ ਕੋਈ ਸਟੈਟਿਸਟਿਕਸ ਹੈਗੇ ਨੇ ਸਾਨੂੰ ਜਿਹੜੇ ਪੁਆਇੰਟ ਆਊਟ ਕਰਨੇ ਕਿ ਜ਼ਿਆਦਾਤਰ ਡਿਸਟਰੈਕਟਡ ਡਰਾਈਵਿੰਗ ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਫੋਕਸ ਪੂਰਾ ਸੜਕ ਤੇ ਨਹੀਂ ਹੈਗਾ ਉਹ ਜ਼ਿਆਦਾ ਨੌਜਵਾਨਾਂ ਵੱਲੋਂ ਹੁੰਦਾ ਹੈਗਾ ਜਾਂ ਇਹਦੇ 'ਚ ਕੋਈ ਓਵਰਆਲ ਕਦੀ ਵੀ ਕੋਈ ਵੀ ਕਰ ਸਕਦਾ ਹੈ actually ਨੌਜਵਾਨ ਜਿਹੜੇ ਹੈਗੇ ਆ they account for almost 30% of all collisions between ages of 18 to 24 and a big reason for that is texting and driving so ਨੌਜਵਾਨ ਜਿਹੜੇ ਹੈਗੇ ਆ everyone knows ਕਿ ਸਾਰੇ ਜਾਣੇ technology ਦੇ ਵਿੱਚ they're very technologically advanced they're always on their phones it doesn't matter ਜੇ ਘਰੇ ਹੋਣ ਜਾਂ ਕਾਰ ਵਿੱਚ ਹੋਣ ਟੈਕਸਟ ਤਾਂ ਕਿਸੇ ਦਾ ਆ ਹੀ ਜਾਂਦਾ ਹੈ ਰਾਈਟ ਤੇ ਸਾਡੀ ਆਦਤ ਹੈ ਕਿ ਜਦੋਂ ਵੀ ਕੋਈ ਮੈਸੇਜ ਆਵੇ ਆਪਾਂ ਉਦੋਂ ਹੀ ਰਿਟਰਨ ਕਰ ਦਿਓ ਪਰ ਇੱਕ ਮਿਸਟੇਕ ਜਿਹੜੇ ਉਹ one mistake that they're making is that it's not safe you know
being that 30% of accidents are from children, from people 18 to 25. Right. It's disproportionate to how many accidents other people have. Right. So I have some statistics here. Sure. Yeah. So according to the Alberta Transportation in 2011, distracted drivers are 3 times more likely to be in an accident than drivers that are paying attention. Right. And out of those, cell phones are the most common cause for distracted driving. So Right. if you're on your phone, you're 23 times more likely to be in an accident than somebody who's paying attention to the ਰਾਈਟ ਸੋ road. ਇਸੇ ਕਰਕੇ BC ਨੇ ਵੀ ਇਹ ਅੰਕੜੇ ਨੂੰ ਸ਼ਾਇਦ ਮੁੱਖ ਰੱਖ ਕੇ ਹੁਣ Yes. ਕੁਝ ਨਵੇਂ ਰੂਲਸ ਬਣਾਏ ਨੇ ਉਹਦੇ ਹਾਂਜੀ। ਬਾਰੇ ਬਾਅਦ ਜਾਣਕਾਰੀ ਲੈਣੀ ਲੇਕਿਨ ਉਸ ਤੋਂ ਪਹਿਲਾਂ ਹਾਂਜੀ। ਤੁਸੀਂ ਇੱਕ ਡਰਾਈਵਿੰਗ ਇੰਸਟ੍ਰਕਟਰ ਹੈਗੇ ਹੋ ਆਪਣਾ ਇੱਕ ਸਕੂਲ ਚਲਾਉਂਦੇ ਹੋ ਤੁਸੀਂ ਜਿੱਥੇ ਹਾਂਜੀ। ਖਾਸ ਤੌਰ ਤੇ ਯੰਗਸਟਰਸ ਨੂੰ ਤੁਸੀਂ ਟੀਚ ਕਰਦੇ ਹੈਗੇ ਹਾਂਜੀ, ਹੋ ਹਾਂਜੀ। ਸਾਨੂੰ ਇਹ ਦੱਸੋ ਕਿ ਸੇਫ ਡਰਾਈਵਿੰਗ ਸਕਿੱਲਸ ਦੇ ਬਾਰੇ ਕਿਹੜੀਆਂ ਚੀਜ਼ਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ ਖਾਸ ਤੌਰ ਤੇ ਯੰਗਸਟਰਸ ਜਿਹੜੇ ਨੇ ਜਦੋਂ ਸੜਕ ਤੇ ਆ ਰਹੇ ਹੈਗੇ Okay. So main ਗੱਲ ਹੈ ਕਿ apart from the regular skills ਜਿਹੜੇ ਹੈਗੇ ਆ ਜਿੱਦਾਂ ਟਰਨ ਕਿੱਦਾਂ ਕਰਨਾ, ਲੇਨ ਚੇਂਜ ਕਿੱਦਾਂ ਕਰਨੀ ਆ, ਸ਼ੋਲਡਰ ਚੈੱਕ ਕਿੱਦਾਂ ਕਰਨੀ ਆ, what we need to take into account is one is hazard perception. Hazard perception ਉਹ ਹੁੰਦੀ ਆ ਕਿ ਜਦੋਂ ਕੋਈ ਡਰਾਈਵ ਕਰਦਾ ਹੋਵੇ they need to look far and ahead ਤੇ ਜੇ ਆਪਾਂ ਦੂਰ ਦੇਖਾਂਗੇ ਫਿਰ ਆਪਾਂ ਇਹ ਦੇਖ ਸਕਦੇ ਹਾਂ ਕਿ ਕਿਹੜਾ ਹੈਜ਼ਰਡ ਆ ਸਕਦਾ ਹੈ ਜਿੱਦਾਂ ਆਪਾਂ ਕਈ ਵਾਰੀ ਆਪਾਂ ਰੈਜ਼ੀਡੈਂਸ਼ੀਅਲ ਰੋਡ ਤੇ ਡਰਾਈਵ ਕਰ ਰਹੇ ਹਾਂ ਰਾਈਟ ਕਈ ਵਾਰੀ ਕੋਈ ਡੋਰ ਖੋਲ ਸਕਦਾ ਆ ਰਾਈਟ ਤੇ if you're not paying attention then what's going to happen is ਜੇ ਕਿਸੇ ਨੇ ਡੋਰ ਖੋਲਤੀ ਰਾਈਟ ਫਿਰ ਕਾਰ ਉਹਦੇ ਵਿੱਚ ਜਾ ਕੇ ਵੱਜੂਗੀ but if you take a defensive driving approach right ਜਦੋਂ ਮੈਂ ਡਰਾਈਵ ਕਰਦਾ and I see somebody's in the driver's seat I will always make sure that in case ਜੇ ਉਹ ਡੋਰ ਖੋਲ ਵੀ ਦੇਣ ਕਿ ਜਿਹੜੀ ਕਾਰ ਦੀ spacing ਹੈਗੀ ਆ it's enough away from the car so even if the other person is not paying attention I'm paying attention just in case that if they're not paying attention. ਠੀਕ ਸੋ ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜੇ ਸਕਿੱਲਸ ਤੁਹਾਨੂੰ ਕੋਲ ਹੋਣੀਆਂ ਚਾਹੀਦੀਆਂ ਨੇ ਅਪਾਰਟ ਫਰਮ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਦਰਵਾਜ਼ਾ ਨਾ ਖੋਲ ਦਿਓ ਕੀ ਹੋਰ ਕਿਹੜੀ ਅਟੈਂਟਿਵਨੈਸ ਜਿਹੜੀ ਕਿ ਆਫ ਕੋਰਸ ਉਹ ਤਾਂ ਤੁਸੀਂ ਕਹਿ ਹੀ ਚੁੱਕੇ ਹੋ ਹਾਂਜੀ ਬਟ ਅਗੇਨ ਜਦੋਂ ਡਰਾਈਵ ਕਰ ਰਹੇ ਹੋ ਤੁਹਾਡਾ ਖਾਸ ਤੌਰ ਤੇ ਯੰਗਸਟਰਸ ਜਦੋਂ ਹੈਗੇ ਨੇ ਨਵੀਂ ਗੱਡੀ ਹੈਗੀ ਹੈ ਤੁਹਾਡਾ ਬਹੁਤ ਜ਼ਿਆਦਾ ਸਟੀਅਰਿੰਗ ਦੇ ਉੱਤੇ ਤੁਹਾਡਾ ਯੂ ਆਰ ਹੋਲਡਿੰਗ ਇਟ ਹਾਰਡ ਐਂਡ ਤੁਹਾਡਾ ਫੁੱਲ ਫੋਕਸ ਹੈ ਤਾਂ ਉਸ ਸਮੇਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ One thing I would recommend is ਕਿ ਜਦੋਂ ਵੀ ਤੁਸੀਂ ਡਰਾਈਵਿੰਗ ਕਰ ਰਹੇ ਹੋ relax right it's not a race right it's not a contest ਜਦੋਂ your safety is number one right and in order to be safe you have to think clearly and you have to take your time right don't do things rushed right so another concept that needs to be taken into account is clearing distance so when I was saying if somebody opens their door right making sure that you see all the hazards before they come so once you have developed that mentality of like okay this might happen then once you're able to kind of see you can kind of call it predicting right but once you're able to do that then you're able to figure out what may be a hazard and what might not be a hazard so making sure that you have enough space and you have enough vision on the road apart from that there's simple things like the 2-second concept which is making sure that there's enough space between the car in front of you and sometimes behind you right ਐਂਡ ਉਹ ਜਿਹੜਾ ਤੁਸੀਂ ਕਿਹਾ ਸਪੇਸਿੰਗ ਬਿਟਵੀਨ ਬੋਥ ਦ ਕਾਰਸ ਜਿਹੜੀ ਕਿ ਜੇਕਰ ਕੋਈ ਐਕਸੀਡੈਂਟ ਹੁੰਦਾ ਤਾਂ ਪਿਛਲੇ ਵਾਲੇ ਦਾ ਹੀ ਕਸੂਰ ਮੰਨਿਆ ਜਾਂਦਾ ਹਮੇਸ਼ਾ almost 100% of the time right yeah ਅੱਛਾ ਇਹ ਤਾਂ ਹੋ ਗਈਆਂ ਜੀ ਕੁਝ ਗੁੱਡ ਹੈਬਿਟਸ ਕੁਝ ਬੈਡ ਹੈਬਿਟਸ ਜਿਹੜੀਆਂ ਹੈਗੀਆਂ ਨੇ ਜਿਸ ਤਰ੍ਹਾਂ ਅਪਾਰਟ ਫਰਮ ਟੈਕਸਟਿੰਗ ਐਂਡ ਸੈਲਫੋਨ ਟੈਕਨੋਲੋਜੀ ਦੀ ਵਰਤੋਂ ਤੋਂ ਇਲਾਵਾ ਹੋਰ ਕਿਹੜੀਆਂ ਬੈਡ ਹੈਬਿਟਸ ਜਿਹੜੀਆਂ ਜਨਰਲੀ ਤੁਸੀਂ ਆਬਜ਼ਰਵ ਕਰਦੇ ਹੈਗੇ one of the main bad habits is tailgating. Tailgating ਉਹ ਹੁੰਦੀ ਹੈ ਜਦੋਂ ਤੁਸੀਂ ਕਿਸੇ ਦੇ ਪਿੱਛੇ ਡਰਾਈਵ ਕਰੇ ਜਾਓ so when you're not following the 2-second rule and you're right behind a person if they brake and you don't know if they're going to brake or not right so if they decide to brake and you don't have enough distance between them and you will almost 100% hit the person in front of you right apart from that not checking your blind spots so that's an error a lot of new drivers make so ਜਦੋਂ ਵੀ ਕੋਈ ਨਵਾਂ ਡਰਾਈਵਰ ਹੈਗਾ ਆ ਤੇ ਉਹ ਪਹਿਲਾਂ they don't do their shoulder checks now the whole point of the shoulder check is ਜਿੱਦਾਂ ਉਹਨਾਂ ਨੇ mirror design ਕੀਤੇ ਹੋਇਆ ਕਾਰ ਤੇ ਇੱਕ ਹੈਗਾ the rear view mirror which shows everything behind you ਤੇ ਨਾਲ ਹੈਗੇ a side mirror but there's a specific spot ਜਿੱਥੇ ਕੁਝ ਨਜ਼ਰ ਨਹੀਂ ਆਉਂਦਾ exactly and it's usually ਜਿੱਥੇ ਉਹ triangle ਹੈਗਾ ਆ back side window ਤੇ ਕਿ usually there's like 2 parts of the window there's a square and then there's a triangle so that triangle is almost where the
the blind spot is. They usually what that is if you're trying to do a lane change and there's somebody there and you don't check it, there's almost 100% chance that you're going to be hitting them, right? Another reason the blind spot is so important is sometimes when we're making turns, right? And one of the things that drivers need to take into consideration is that they're not the only ones on the road. ਕਈ ਵਾਰੀ ਇਹ ਹੁੰਦਾ ਕਿ ਜਿਹੜੇ ਬਾਈਕ ਚਲਾਉਂਦੇ ਆ ਉਹ ਵੀ ਰੋਡ ਤੇ ਹੁੰਦੇ ਆ, right? And ਜਿਹੜਾ blind spot check ਆ, it's one of the reasons why it's so important is for them. ਕਿਉਂਕਿ ਜਿਹੜੇ ਬਾਈਕ ਵਾਲੇ ਹੈਗੇ ਆ, they're a lot harder to see. Bike ਕਾਰ ਤੋਂ ਬਹੁਤ it's a lot smaller, right? And to make sure that we are safe as well as making sure others are safe on the road, that's why the blind spot is so important. ਫਾਈਨਲੀ ਅੱਜ ਟੈਕਨੋਲੋਜੀ ਬੜੀ ਵਰਤੋਂ ਹੋ ਰਹੀ ਹੈ ਜੀ, ਤੁਸੀਂ ਇੰਟਰਨੈਟ ਤੇ ਹਰ ਚੀਜ਼ ਸਿੱਖ ਸਕਦੇ ਹੋ, ਪਰ ਫਿਰ ਵੀ ਕਿਹਾ ਜਾਂਦਾ ਕਿ ਤੁਹਾਨੂੰ ਡਰਾਈਵਿੰਗ ਲਾਇਸੈਂਸ ਜ਼ਰੂਰ ਲੈਣਾ ਚਾਹੀਦਾ ਹੈ। ਵਾਈ ਇਜ਼ ਇਟ ਇੰਪੋਰਟੈਂਟ ਟੂ ਟੇਕ ਡਰਾਈਵਿੰਗ ਲਾਇਸੈਂਸ? There's a couple of reasons. One is you can save money. Most people think that, oh, I have to spend ਕਿ ਜੇ ਮੈਂ ਡਰਾਈਵਿੰਗ ਲਾਇਸੈਂਸ ਲੈਣੇ ਆ ਮੈਨੂੰ ਪੈਸੇ ਖਰਚਣੇ ਪੈਣੇ ਆ, but think of it like this. ਜੇ ਤੁਸੀਂ if you take the proactive step, get the training, then you can look at the difference between, okay, I can learn it now or I can learn it after I get into an accident. And everybody knows that if you get into an accident, your premiums go up. But if you take driving lessons, you have a 33% less chance of getting into an accident compared. And over a long period of time, you can save money by not getting into an accident. And also, if you get something called a GLP, which is a graduated licensing program, ICBC will actually give you a discount on your insurance premium when you go and sign your car up. So premiums ਦੀ ਜਿੱਥੇ ਗੱਲ ਕਰਦੇ ਤਾਂ already youngsters ਦੇ ਤੇ already high ਹੁੰਦੇ ਨੇ, ਜੇਕਰ ਐਕਸੀਡੈਂਟ ਹੋ ਜਾਏ ਫਿਰ ਉਹਦੇ ਨਾਲ ਤਾਂ ਹੋਰ ਬਹੁਤ ਜ਼ਿਆਦਾ। Exactly, ਹਾਂਜੀ। Thank you. And finally, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਕਿੱਥੇ ਤੁਹਾਡੇ ਤੋਂ ਇਹ ਐਡਵਾਈਸ ਲਈ ਜਾ ਸਕਦੀ? Well, my contact number is 778-855-4036. We also have a website. It's hasadrivingschool.com. And feel free to contact me. Like I said, my name is Harmeet Chima. Thank you very much for your time. Yes, thank you.